ओके सर। कमेंट ये दिखाना समार के ही ते चल पे जी लाइव लै भी लाइव होने का जो मकसद की है मेरे ना ये मुंडे का भरा भी आया ये मुंडे का भरा इन लैके आया मेरे को भी भाने को चलद भी कोई चंकी लीहते पै जाए चंगे पासे तुर पे देखो ये जवानी मैनू इस तरह प्यार करती है ये बड़ा भरा है छोटा भरा है बड़ा कोले लिया इस तरह लोग प्यार करने वाले बहुत आते हैं कि सारा दिन ही प्यार करने आते हैं पर मेरा लाइव होने का मकसद की है खास करके मैं नौजवानी बहुत फॉलो करती है ये जिहड़ा मुंडा बड़ी छोटी उम्र का नौजवान इन्हें आ जिहड़ा सारे कट मारे ने गे आ बांह के उपर सारे जिहड़े कट मारे हुए ने गे जवानी मन के चल जवानी जिहड़ियां ये कम्मां वल नशियां वल किवें चलदी आ इहदा कारण ये हुंदा क्योंकि जदों बंदा जवानी दे विच हुंदा बचपन दे विच हुंदा उदों पता नहीं हुंदा उहनूं सीधे रस्ते उह किस तरह पै सकदा देखो जवानी दे विच ये जोश हुंदा जिहड़ा नौजवानी जिहड़ा कुछ कर गई चाहे जदों चंगे पासे चल गई बंदे दी उमर नौजवानां दी उमर जिहड़े बच्चे हुंदे ने उहनां दी उमर 25 साल तकर जो जे सैट होने की होंगी जिंदगी जोड़ा जवाक प्लस टू तक चंगा पढ़ गया वो आने वाले समय के अफसर भी बन सकता जोड़ा जवाक मन के चल चंगे पास तुर पा वो अफसर भी बन सकता चंगे पास सुधर भी सकता जोड़ा बच्चा जवानी के छोटे बचपन के नशा वाल तुर पाया सारी उम्र नशेड़ी ही बन सकता इस करके जोड़े ये कम ने गए मैं इनू भी मैं समझाया घट्टो घट घंटा हो गया मैं चाह पहले पानी पिया हूँ चाह पिया रहा इन पूरी गल् समझाइया ये मुंडे सब तो पहली तो गल यह होंगे कितना कितने साढ़े माँ बाप की बहुत वड्डी कमी होंगी है जिड़िया कि जदों के बच्चे नशे वाल तुरते हैं किसी होर पासे तुरते हैं हुण सब तो वड्डी जे मैं थोनू कोई माड़ा मोटा कुछ लगता सब तो वड्डी देन मेरी जिंदगी दे विच मेरी माँ की है मावां का प्यों दे नालों वड्डा रोल हुंदा मावां हुंदियां ने जिहड़ियां उन्हां दा उन्हां दे प्यों तो वड्डा बंद करदे यार उहनूं यार जिहड़ियां मावां हुंदियां ने गियां मावां दा रोल पिता तो वड्डा हुंदा क्योंकि बापू तो बाहर काम करने चले जाते हैं खेतों के वग जाते हैं जब बेचारे बाहरों करते हैं पर माँ ने अपने बच्चे किवें सही पासे लाना नशे जिवें हुण आह मुंडा ये मुंडा मैं दसन लग गया कहिंदा भी मैं मन के चल भी किसी कुड़ी नूं पसंद करदा हुण जे दसनी पैणी इह गल क्योंकि जवानी की इह गल भी मैं किसी कुड़ी नूं पसंद करदा भी मैं उहने मेरा फोन नहीं चक्या मैं सारा कुछ ऐं बांह सारी ऐं कर ली आ सारा कुछ इहने कर लिया नौं नूं लिखी पता सारा कुछ कर लिया सब तो पहले तो मैं पहले तो इस टॉपिक ते गल कर लां भी प्यार हुंदा की है जिहड़ा ये जवानी नौजवानी प्यार मुहब्बत हुंदा की है सब तो पहले तो गल यह है कि एक दूसरे को मुंडा कुड़ी जो किसी का कोई ब्याह हुंदा एक दूसरे को समझना किवें उहदा दुख किवें उहदा सुख बनाउणा इस नूं प्यार कहा है ना ना कि कल्ला वो जिवें आपां कह दिंदे आ अंग्रेजी दे विच आई लव यू एक दूसरे को समझना उहदे घर दे विच मुंडे दे घर च की दुख आ कुड़ी दे घर च की दुख आ है ना उस चीज़ नूं समझना उस चीज़ नूं कहा जांदा ना कि आ जिहड़ियां होका बलेट मार लैणा ये मार लैणा ये गल्लां च कुछ नहीं रखिया है ना अज तो मैं पहला जी क्लास लाई है जी मैं गल कही बंद ने मेरे ना सुधर का मन के चल वादा कर बंद ने नशे वाल भी बंदा धक्या जा रहा है बंदा आ कम वाल भी जा रहा है ये बंदे ने मेरे ना सुधर का वादा करे घंटा डेढ़ घंटा मैं हजे मुंडिया तो लाना नौजवानों का जोड़े पुठे रास्ते पाए फिरते हैं इस करके एवं नहीं इन्हों परिवार मेरे को लैके आ गया इन्हों पता है भी कुछ ना कुछ बहाने से खासीयत है तो यह मैं जी गल इस टॉपिक की करा इस चीज़ में नहीं कहा जाता भी तुम आ जवानी के एक दूसरा अजक बॉयफ्रेंड गर्लफ्रेंड बनना यह बड़ी छोटी जी गल हो गई है ना कुड़िया मुंडिया आप जो गल करनी सब तो पहले तो मैं नौजवानों को कहना चाहना तुम जिंदगी सैट हो तुम्हारा ब्याह हो ही जाना हुण मेरे घर किन्नी गरीबी सी तैनूं मैं अपनी जिहड़े घर दे उदाहरणां देख के दसी है कि मेरे हालात माड़े सीगे अज मैं हुण मेरी उम्र मेरी मन लगता हजे उम्र हुण ब्याह कराउण वाले मैं 30 साल के नेड़े तेड़े पहुँचने वाला चाहे पहुँच गया जे मर्जी ला ला पर मैं उम्र किसी नूं दसदा नहीं हुंदा मैं ब्याह क्यों नहीं कराया इत्थे करा इस करके नहीं कराया भी मैं हजे जिंदगी 'च सैट नहीं सीगा मैं फर्ज कर मैं किसी कुड़ी नाल ब्याह करा लैंदा मैं उहनूं घरे लिया के की खवाउंदा मैं आपदा कम सैट करिया आपका घर बार बनाया जा होर मैं होर कम दे कम सैट करी जाना हुण जे तूं मन के चल जिहड़ी कुड़ी नूं तूं पसंद करदा उहदे नाल ब्याह करा लिया तेरी उम्र आ छोटी तू उन्हू की खवाएगा पहला तो मैं भी दस तू फिर जो फिर तेरे एक दो जवाक हो जाएंगे जवाक होने तो बाद जिहड़े अजक सब तो वह रिश्ते टुटते हैं ना रिश्ते जिहड़े रिश्ते टुटते हैं गे आ लव मैरिज वाले रिश्ते टुटते हैं साढ़े पहला रिश्ते क्यों नहीं टुटते बई जी आ बैठे ने गे सियाने महाजनों जी सी महाजन ने गए महाजन भाईचारा बैठा मेरे ना अजक पहला रिश्ते क्यों नहीं टुटते जे अपने रिश्ते जो पहला पहला कोई तो थोड़ी भूआ रिश्ता करवाई होंगी कोई थोड़ा फुफड़ रिश्ता करवा कोई थोड़ा चाचा कोई ताया उन्होंने कहते हैं रेंज मैरिज जी अज चली यार लव मैरिज लव मैरिज होंगे जी सौ चो एक पार चढ़ता बाकी फेल ने ना इस करके
ਇਹ ਜਿਹੜੇ ਜਿਹੜੇ ਤੁਸੀਂ ਆ ਪਿਆਰ ਦੇ ਚੱਕਰਾਂ 'ਚ ਪਏ ਹੋ ਇਹ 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 ਨਹੀਂ ਪਿਆਰ ਹੁੰਦਾ ਇਹ ਪਿਆਰ ਨਹੀਂ ਹੁੰਦਾ ਮੈਂ ਤੁਹਾਨੂੰ ਸਾਫ਼ ਗੱਲ ਦੱਸਦਾ ਪਿਆਰ ਅਸਲ ਦੇ ਵਿੱਚ ਜੇ ਕਿਸੇ ਤੁਸੀਂ ਕੁੜੀ ਨੂੰ ਫਰਜ਼ ਕਰੋ ਪਹਿਲੀ ਗੱਲ ਤਾਂ ਤੁਸੀਂ ਪਸੰਦ ਕਰ ਲਿਆ ਤੇਰਾ ਵੱਡਾ ਭਰਾ ਹੈ ਮਾਂ ਬਾਪ ਨੂੰ ਜਾ ਕੇ ਗੱਲ ਦੱਸ ਵੀ ਜੀ ਮੈਨੂੰ ਆਹ ਕੁੜੀ ਉੱਥੋਂ ਦੀ ਪਸੰਦ ਹੈ ਫਿਰ ਉਹਨਾਂ ਦੇ ਜਿੰਨਾ ਟਾਈਮ ਉਹਦੀ ਮਾਂ ਬਾਪ ਦੀ ਕਿਸੇ ਸਹਿਮਤੀ ਨਹੀਂ ਹੁੰਦੀ ਉਹਨਾਂ ਟਾਈਮ ਤਾਂ ਤੁਸੀਂ ਅਗਲੇ ਦੇ ਮੰਨ ਕੇ ਚੱਲ ਪਿੰਡ 'ਚ ਦਾ ਜਾਣੀ ਦੂਰ ਗੱਲ ਅਗਲੇ ਦਰਵਾਜ਼ੇ ਦਾ ਜਾਣ ਦੂਰ ਗੱਲ ਅਗਲੇ ਪਿੰਡ 'ਚ ਵੀ ਨਾ ਜਾਓ ਠੀਕ ਹੈ ਨਾ ਗੱਲ ਉਸ ਨੂੰ ਸਮਝਣਾ ਇਹ ਜਿੰਨੀਆਂ ਵੀ ਰੇਂਜ ਮੈਰਿਜਾਂ ਹੁੰਦੀਆਂ ਆਹ ਜਿੰਨੀਆਂ ਵੀ ਰੇਂਜ ਮੈਰਿਜਾਂ ਹੁੰਦੀਆਂ ਉਹ ਸਾਰੀਆਂ ਸਿਰੇ ਚੜ੍ਹ ਜਾਂਦੀਆਂ ਨੇ ਕਿਉਂਕਿ ਜਦੋਂ ਕੋਈ ਮੁੰਡਾ ਕੁੜੀ ਦੇ ਵਿੱਚ ਆਪਸ 'ਚ ਲੜਾਈ ਹੁੰਦੀ ਹੈ ਉਹ ਦੂਸਰੇ ਨੂੰ ਉਹਨਾਂ ਦੇ ਜਿਹੜਾ ਚਾਚੇ ਤਾਏ ਨੇ ਜਾਂ ਭੂਆ ਨੇ ਰਿਸ਼ਤਾ ਕਰਾਇਆ ਉਹਨਾਂ ਨੂੰ ਸਮਝਾ ਦਿੰਦੇ ਨੇ ਉਹ ਜਿਹੜੀ ਲਵ ਮੈਰਿਜ ਹੁੰਦੀ ਹੈ ਉਹਦੇ ਵਿੱਚ ਕੋਈ ਉਹਦੇ ਵਿੱਚ ਕੋਈ ਕਿਸੇ ਦੀ ਇੰਟਰਫੇਅਰ ਉਹਦੇ ਵਿੱਚ ਮੰਨ ਕੇ ਉਹ ਟੁੱਟ ਜਾਂਦੀ ਹੈ ਮੁੰਡੇ ਕੁੜੀ ਨੇ ਆਪਸ ਦੇ ਵਿੱਚ ਮਾਂ ਪਿਓ ਤੋਂ ਵਿਆਹ ਹੋ ਕੇ ਵਿਆਹ ਕਰਾਇਆ ਹੁੰਦਾ ਜਿਹੜੇ ਅੰਗਰੇਜ਼ ਨੇਗੇ ਅੰਗਰੇਜ਼ ਤੁਸੀਂ ਆਪਾਂ ਆਪਾਂ ਸਾਡੇ ਵਾਲੇ ਲੋਕ ਮੁੰਡੇ ਕੁੜੀਆਂ ਬਾਹਰ ਲੇਸਾਂ ਚਲੇ ਗਏ ਅੰਗਰੇਜ਼ਾਂ ਨੂੰ ਫੋਲੋ ਕਰਦੇ ਨੇਗੇ ਉਹ ਜਾ ਕੇ ਵੀ ਜਿਵੇਂ ਅੰਗਰੇਜ਼ੀ ਕਲਚਰ ਉਹਨੂੰ ਫੋਲੋ ਕਰਦੇ ਨੇਗੇ ਅੰਗਰੇਜ਼ਾਂ ਦੇ ਵਿੱਚ ਕੀ ਹੁੰਦਾ ਅੰਗਰੇਜ਼ਾਂ ਦੇ ਵਿੱਚ ਤੁਸੀਂ ਵੀ ਬੜੇ ਪੜ੍ਹੇ ਲਿਖੇ ਹੋ ਅੰਗਰੇਜ਼ਾਂ ਦੇ ਵਿੱਚ ਇਹ ਗੱਲ ਹੁੰਦੀ ਆ ਕਿ ਉਹਨਾਂ ਦਾ ਮਨ ਕੇ ਚੱਲ ਬੱਚੇ ਹੋ ਗਏ ਬੱਚੇ ਹੋਣ ਤੋਂ ਬਾਅਦ ਵੀ ਅਲੱਗ ਅਲੱਗ ਹੋ ਜਾਂਦੇ ਨੇ ਵੀ ਤੇਰੀ ਲਾਈਫ ਅਲੱਗ ਆ ਮੇਰੀ ਲਾਈਫ ਅਲੱਗ ਆ ਆਪਣੇ ਜਦੋਂ ਕਿਸੇ ਗੁਰੂ ਘਰ ਦੇ ਵਿੱਚ ਜਾਂ ਮੰਦਰ 'ਚ ਕਿਸੇ ਨੇ ਲਾਵਾਂ ਫੇਰੇ ਲੈ ਲਏ ਉਹ ਸਾਰੀ ਉਮਰ ਦਾ ਉਹਦਾ ਰਿਸ਼ਤਾ ਉਹਦੇ ਨਾਲ ਨਿਭਾਉਣਾ ਹੁੰਦਾ ਇਸ ਕਰਕੇ ਆਪਣੇ ਦੇ ਵਿੱਚ ਇਹ ਗੱਲ ਆ ਅੰਗਰੇਜ਼ਾਂ ਨੂੰ ਲੋਕ ਸਾਡੇ ਉੱਧਰ ਮੁੰਡੇ ਕੁੜੀਆਂ ਜਾ ਕੇ ਫੋਲੋ ਕਰਨ ਲੱਗ ਗਏ ਵੀ ਕੋਈ ਗੱਲ ਨਹੀਂ ਅੰਗਰੇਜ਼ਾਂ ਦਾ ਰਿਸ਼ਤਾ ਹੋ ਜਾਂਦਾ ਉਹ ਕੀ ਕਰਦੇ ਨੇ ਜੀ ਵੀ ਜਦੋਂ ਮੰਨ ਕੇ ਚੱਲ ਬੱਚੇ ਵੀ ਹੋ ਜਾਂਦੇ ਨੇਗੇ ਵੀ ਦਿਮਾਗ 'ਚ ਉਹ ਕਹਿ ਦਿੰਦੇ ਨੇ ਕਿ ਉਹਨਾਂ ਦਾ ਇੱਕ ਮੰਨ ਕੇ ਚੱਲ ਵੀ ਆਪਣੀ ਹੁਣ ਬਣਦੀ ਨੇ ਆਪਾਂ ਅਲੱਗ ਹੋ ਜਾਈਏ ਆਪਾਂ ਡਿਵੋਰਸ ਲੈ ਲਈਏ ਆਪਾਂ ਤਲਾਕ ਲੈ ਲਈਏ ਆਪਣੇ ਜਦੋਂ ਕਿਹੜਾ ਰਿਸ਼ਤਾ ਹੋ ਗਿਆ ਆਪਣੇ ਤਾਂ ਬਾਈ ਦੁੱਖ ਆ ਚਾਹੇ ਸੁੱਖ ਆ ਉਹਨੂੰ ਨਾਲ ਨਿਭਾਉਣਾ ਠੀਕ ਹੈ ਆਪਣੇ ਕਲਚਰ ਦੇ ਵਿੱਚ ਇਹ ਆ ਇਸ ਕਰਕੇ ਜਿਹੜੀਆਂ ਇਹ ਲਵ ਮੈਰਿਜਾਂ ਨੇ ਜਿਹੜਾ ਤੂੰ ਆਹ ਕਰੀ ਬੈਠਾ ਛੋਟੇ ਭਾਈ ਸਾਰਾ ਕੁਝ ਦੁਬਾਰੇ ਦਿਖਾ ਦੇ ਜਿਹੜਾ ਤੂੰ ਸਾਰਾ ਕੁਝ ਕਰੀ ਬੈਠਾ ਨਸ਼ਾ ਕਰਕੇ ਕਰੇ ਹੋਏ ਇਹ ਨਸ਼ਾ ਕਰਕੇ ਵੀ ਸਾਰਾ ਕੁਝ ਮੈਂ ਮੰਨਦਾ ਇਹ ਨਹੀਂ ਕੋਈ ਗੱਲ ਨਹੀਂ ਮੇਰੇ ਪਹਿਲਾਂ ਮੈਨੂੰ ਗੱਲ ਪੂਰੀ ਕਰ ਲੈਂਦੇ ਯਾਰ ਇਹ ਜਿਹੜਾ ਤੂੰ ਸਾਰਾ ਕੁਝ ਕਰੀ ਬੈਠਾ ਇਹ ਲਵ ਲਵ ਮੈਰਿਜਾਂ ਨਹੀਂ ਸਿਰੇ ਚੜ੍ਹਦੇ ਹੁੰਦੇ ਠੀਕ ਹੈ ਇਸ ਕਰਕੇ ਜਵਾਨੀ ਨੂੰ ਬੇਨਤੀ ਕਰਦਿਆਂ ਸਭ ਤੋਂ ਪਹਿਲਾਂ ਬੰਦੇ ਦਾ ਧਿਆਨ ਹੋਣਾ ਚਾਹੀਦਾ ਆਪਣੇ ਕੰਮ ਸੈੱਟ ਕਰਨ ਦੇ ਵਿੱਚ ਜੇ ਤੁਸੀਂ ਸਮਾਜ ਸਭ ਤੋਂ ਪਹਿਲਾਂ ਤਾਂ ਜੇ ਇਹੋ ਜਿਹਾ ਖੂਨ ਡੋਲਣਾ ਸਮਾਜ ਲਈ ਡੋਲੇ ਜੇ ਸਮਾਜ ਲਈ ਖੂਨ ਨਹੀਂ ਡੋਲਦਾ ਤਾਂ ਆਪਣੇ ਪਰਿਵਾਰ ਨੂੰ ਆਪਣੇ ਘਰ ਨੂੰ ਆਪਣੇ ਮਾਂ ਬਾਪ ਨੂੰ ਸੈੱਟ ਕਰਨਾ ਉਹਨਾਂ ਨੂੰ ਪਤਾ ਵੀ ਅਸੀਂ ਬੁੜੇ ਹੋਣਾ ਉਹਨਾਂ ਦੇ ਮਾਂ ਬਾਪ ਦੀ ਸੇਵਾ ਕਰਨੀ ਮਾਂ ਬਾਪ ਦੀ ਸੇਵਾ ਕਰਨੀ ਹੈ ਨਾ ਸੇਵਾ ਕਰਨੀ ਉਹਨਾਂ ਨੂੰ ਉਹਨਾਂ ਦਾ ਉਹਨਾਂ ਨੂੰ ਕੋਈ ਕੱਲ੍ਹ ਨੂੰ ਜੇ ਤੂੰ ਅੱਜ ਆਹ ਨਸ਼ੇ ਦੇ ਵਿੱਚ ਪੈ ਗਿਆ ਜਾਂ ਕੰਮਾਂ 'ਚ ਪੈ ਗਿਆ ਕੱਲ੍ਹ ਨੂੰ ਤੇਰੇ ਕੋਲ 2 ਰੁਪਏ ਉਹਨਾਂ ਨੂੰ ਦਵਾਈ ਕੌਣ ਦਵਾ ਕੇ ਲਿਓ ਇਸ ਕਰਕੇ ਸਾਰੀ ਜਵਾਨੀ ਨੂੰ ਸਮਝਾਉਂਦੇ ਹਾਂ ਵੀ 20-25 ਸਾਲ ਤੋਂ ਪਹਿਲਾਂ 25 ਸਾਲ ਤੋਂ ਪਹਿਲਾਂ ਮੈਂ ਕਹਿੰਦਾ ਕੋਈ ਤੁਹਾਡੇ ਦਿਮਾਗ ਦੇ ਵਿੱਚ ਵੀ ਬੋਏਫ੍ਰੈਂਡ ਗਰਲਫ੍ਰੈਂਡ ਵਾਲੀ ਗੱਲ ਨਹੀਂ ਹੋਣੀ ਚਾਹੀਦੀ ਤੁਹਾਡਾ ਫੋਕਸ ਹੋਣਾ ਚਾਹੀਦਾ ਵੀ ਅਸੀਂ ਆਪਣੀ ਜ਼ਿੰਦਗੀ 'ਚ ਸੈੱਟ ਹੋਣਾ ਜਦੋਂ ਤੁਸੀਂ ਸੈੱਟ ਹੋ ਗਏ ਤੁਹਾਡੇ ਕੋਲ 2 ਰੁਪਏ ਨੇ ਚੰਗਾ ਤੁਹਾਨੂੰ ਰਿਸ਼ਤਾ ਆਪ ਹੀ ਹੋਜੂ ਚੰਗਾ ਵਿਆਹ ਤੁਹਾਨੂੰ ਆਪ ਹੀ ਹੋਜੂਗਾ ਜੇ ਤੁਸੀਂ ਕੰਮ ਕੀਤਾ ਆਪ ਹੀ ਚੰਗਾ ਵਿਆਹ ਹੋਜੂ ਚੰਗਾ ਤੁਹਾਨੂੰ ਰਿਸ਼ਤਾ ਹੋਜੂ ਇਸ ਕਰਕੇ 25-26 ਸਾਲ ਤੱਕਰ ਤਾਂ ਬੰਦੇ ਨੂੰ ਸੈੱਟ ਹੋਣਾ ਚਾਹੀਦਾ 20-22 ਸਾਲ ਦਾ ਹੀ ਮਾਂ ਛੋਟੀ ਉਮਰ ਦਾ ਵਿਆਹ ਕਰਨਾ 25 ਸਾਲ ਤੱਕ ਮੈਨੂੰ ਲੱਗਦਾ ਵਿਆਹ ਹੋਣਾ ਘੱਟੋ ਘੱਟ 25 ਸਾਲ ਦਾ ਵਿਆਹ 25 ਸਾਲ ਤੋਂ ਉੱਪਰ ਉੱਪਰ ਵਿਆਹ ਹੋਣਾ ਚਾਹੀਦਾ ਉਦੋਂ ਪਹਿਲਾਂ ਕਰਾਓ ਫੇਲ ਹੋ ਜੂ ਉਦੋਂ ਕਰਾਓ ਆਪਾਂ ਕਿਉਂਕਿ ਅੱਜ ਕੱਲ੍ਹ ਪਤਾ ਕੀ ਕਰੀ ਜਾਂਦੇ ਨੇਗੇ ਅੱਜ ਕੱਲ੍ਹ ਜਿਹੜਾ ਤਾਂ ਇਹ ਕੰਮ ਚੱਲਦਾ ਆਹ ਕੰਮ ਚੱਲਦਾ ਇਹ ਕੰਮ ਵੀ ਹੈਗਾ ਬੇਕਾਰ ਦੂਜਾ ਮਾਂ ਬਾਪ ਵੀ ਨਹੀਂ ਦੇਖਦੇ ਸਭ ਤੋਂ ਵੱਡੀ ਜ਼ਰੂਰੀ ਇੱਕ ਜ਼ਿੰਮੇਵਾਰੀ ਮੈਂ ਕਹਿਣਾ ਚਾਹੁੰਦਾ ਜਿਹੜਾ ਨਸ਼ੇ ਵੱਲ ਨੌਜਵਾਨ ਜਾਂਦੇ ਨੇਗੇ ਮੈਨੂੰ ਬੜੇ ਲੋਕ ਦੇਖਦੇ ਨੇ ਇਹਦਾ ਸਭ ਤੋਂ ਵੱਡਾ ਜ਼ਿੰਮੇਵਾਰ ਮਾਵਾਂ ਹੁੰਦੀਆਂ ਨੇ ਮਾਵਾਂ ਹੀ ਕਰਦੇ ਨੇ ਉਹਦੇ ਜਵਾਕਾਂ ਨੂੰ ਝੁੰਮਲਾ ਆਉਂਦੇ ਨੇ ਜੀ ਖਾਸ ਕਰਕੇ ਇਹ ਗੱਲਾਂ ਸਾਡੇ ਜ਼ਿੰਮੀਦਾਰਾਂ 'ਚ ਚੱਲਦੀਆਂ ਨੇ ਜੀ ਉਹ ਕੀ ਕਰਦੀਆਂ ਨੇਗੀਆਂ ਉਹਨਾਂ ਕੋਲ 2 ਰੁਪਏ ਨੇ ਮਾਂ ਕੋਲ ਰੱਖੇ ਹੋਏ ਉਹ ਚੋਰੀ ਉਹਦੇ ਪਿਓ ਤੋਂ ਉਹਨੂੰ ਪੈਸੇ ਦੇਊਗੀ ਹੈ ਵੀ ਕੋਈ ਗੱਲ ਨਹੀਂ ਜੇ ਉਹਦਾ ਪਿਓ ਟੋਕੂਗਾ ਵੀ ਨਸ਼ਾ ਕਰ ਰਿਹਾ ਮਾਂ ਕਹੂਗੀ ਕੋਈ ਗੱਲ ਨਹੀਂ ਮੇਰੇ ਮੁੰਡੇ ਨੂੰ ਘੂਰਦਾ ਕਿਉਂ ਮੇਰੀ ਮਾਂ ਹੁੰਦੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਜਿੰਨੇ ਵੀ ਲਾਣੇ ਲਾਈਵ ਦੇਖ ਲਓ ਮੇਰੀ ਮਾਂ ਹੁੰਦੀ ਜੇ ਮੈਂ ਮੰਨ ਕੇ ਚੱਲ ਕਿਸੇ ਜਵਾਕ ਨਾਲ ਬਾਹਰੋਂ ਲੜ ਕੇ ਆ ਗਿਆ ਉਹਨੇ ਉਹਨੂੰ ਨਹੀਂ ਸੀ ਕੁਛ ਕਹਿਣਾ ਵੀ ਉਹਦੇ ਨਾਲ ਜਿਵੇਂ ਕੋਈ ਲਾਂਭਾ ਲੈ ਕੇ ਆ ਗਿਆ ਉਹਨੂੰ ਨਹੀਂ ਸੀ ਕੁਛ ਕਹਿਣਾ ਵੀ ਤੇਰੇ ਜਵਾਕ ਦਾ ਕਸੂਰ ਹੈ ਨਾਲੇ ਕਿ ਮੇਰਾ ਕਸੂਰ ਹੁੰਦਾ ਨਹੀਂ ਸੀਗਾ ਉਹਨੇ ਮੈਨੂੰ ਢਾ ਲੈਣਾ ਸੀਗਾ ਉਲਟਾ ਉਹਨੇ ਮੈਨੂੰ ਢਾ ਲੈਣਾ ਸੀ ਉਹ ਤੋਂ ਬਚਪਨ ਦੇ ਵਿੱਚ ਇਹ ਗੱਲ ਉਹ ਲੱਗਦੀ ਹੁੰਦੀ ਵੀ ਮੇਰੀ ਕਸੂਰ ਉਹਦਾ ਵੀ ਮੇਰੀ ਮਾਂ ਮੈਨੂੰ ਕੁੱਟੀ ਜਾਂਦੀ ਹੈ ਉਹ ਕੁੱਟੇ ਹੋਏ ਅੱਜ ਉਹ ਗੱਲਾਂ ਯਾਦ ਆਉਂਦੀਆਂ ਨੇ ਵੀ ਸਹੀ ਗੱਲ ਸੀਗੀ ਉਹਨੂੰ ਪਤਾ ਹੁੰਦਾ ਵੀ ਜੇ ਮੈਂ ਇਹਦੀ ਸਹਿਮਤੀ ਭਰੂੰਗੀ ਵਿਗੜੂਗਾ ਮੇਰੀ ਮਾਂ ਨੂੰ ਇਹ ਗੱਲ ਪਤਾ ਹੁੰਦਾ ਵੀ ਜੇ ਮੈਂ ਇਹਦੀ ਸਹਿਮਤੀ ਭਰੂੰਗਾ ਆ ਜਾਓ ਜੀ ਇੱਥੇ ਆ ਜਾਓ ਉਹਨੂੰ ਪਤਾ ਹੁੰਦਾ ਵੀ ਇਹ ਵਿਗੜੂਗਾ ਇਸ ਕਰਕੇ ਇਹ ਸਾਰੀਆਂ ਗੱਲਾਂ ਨੇਗੀਆਂ ਬਈ ਮੇਰੀਆਂ ਮਾਵਾਂ ਨੂੰ ਬੇਨਤੀ ਆ ਮਾਵਾਂ ਖਾਸ ਕਰਕੇ ਆਪਣੇ ਧੀਆਂ ਪੁੱਤਾਂ ਨੂੰ ਕਿਉਂਕਿ ਬਾਪੂ ਤਾਂ ਵਿਚਾਰੇ ਬਾਹਰ 2 ਰੁਪਏ ਕਮਾਉਣ ਚਲੇ ਜਾਂਦੇ ਨੇ ਉਹਨਾਂ ਨੇ ਬੰਦੇ ਦਾ ਫਰਜ਼ ਕੀ ਹੁੰਦਾ ਬੰਦੇ ਦਾ ਫਰਜ਼ ਹੁੰਦਾ ਬਾਹਰੋਂ ਲਿਆ ਕੇ ਆਪਦਾ ਘਰ ਚਲਾਉਣਾ 2 ਰੁਪਏ ਕਮਾਉਣੇ ਮਾਵਾਂ ਦਾ ਫਰਜ਼ ਕੀ ਹੁੰਦਾ ਕੁੜੀਆਂ ਦਾ ਫਰਜ਼ ਕੀ ਹੁੰਦਾ ਚਲੋ ਚੰਗੀ ਗੱਲ ਆ ਕੁੜੀਆਂ ਤਰੱਕੀ ਕਰੀ ਆ ਕਾਬਲ ਹੋਈਆਂ ਨੇਗੀਆਂ ਬਹੁਤ ਸਾਰੀਆਂ ਤਰੱਕੀਆਂ ਕਰੀਆਂ ਨੇਗੀਆਂ ਪਰ ਜਿਹੜਾ ਅਸਲੀ ਕੁੜੀ ਦਾ ਕਾਰਨ ਇਹ ਆ ਕਿ ਆਪਦੇ ਬੱਚਿਆਂ ਨੂੰ ਉਹਨਾਂ ਨੂੰ
ਤੇ ਮੈਂ ਹੁਣ ਇਹਨੂੰ ਭਰਾ ਨੂੰ ਇੰਨੀ ਗੱਲ ਕਹਿਣੀ ਸੀਗੀ। ਇਹ ਨੌਜਵਾਨ ਮੇਰੇ ਨਾਲ ਗੱਲ ਇਹਨੇ ਵਾਅਦਾ ਵੀ ਕਰਿਆ। ਲਾਈਵ ਹੋਣ ਦਾ ਕਾਰਨ ਇਹ ਹੈ, ਸਵਾ ਇਹਦਾ ਪਿੰਡ ਹੈ, ਇਹਦਾ ਭਰਾ ਵੀ ਨਾਲ ਆਇਆ ਤੇ ਸਾਡੇ ਮਹਾਜਨ ਜੀ ਵੀ ਬੈਠੇ ਨੇ ਸਾਡੇ ਨਾਲ, ਤੇ ਬਹੁਤ ਮੰਨ ਕੇ ਚੱਲ ਪੜ੍ਹੇ ਲਿਖੇ ਲੋਕ ਹੁੰਦੇ ਨੇਗੇ ਮਹਾਜਨ। ਤੇ ਹੁਣ ਗੱਲ ਇਹ ਹੈ ਕਿ ਮੇਰੇ ਨਾਲ ਵਾਅਦਾ ਕਰਕੇ ਗਿਆ ਕਿ ਬਾਈ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰੂੰਗਾ। ਤੇਰੀ ਉਮਰ ਆ ਦੇਖਾ ਜੀ, ਤੇਰੀ ਉਮਰ ਬਹੁਤ ਛੋਟੀ ਹੈ, 25 ਸਾਲ ਤੱਕ ਕੰਮ ਕਰ, ਪੜ੍ਹਦਾ ਤੂੰ ਮੈਨੂੰ ਲੱਗਦਾ ਹੁਣ ਹੈ ਨਹੀਂ ਜਾ, ਹੈ ਪੜ੍ਹਦਾ ਨਹੀਂ ਦੁਬਾਰੇ ਲੱਗ ਕੇ ਮੈਨੂੰ ਲੱਗਦਾ। ਜੇ ਤੂੰ ਜਦੋਂ ਤੂੰ ਪੜ੍ਹਨ ਲੱਗ ਜੇ ਨਾਲ ਨਾਲ ਪੜ੍ਹਨ ਦੇ ਕੰਮ ਕਰੇ ਤਾਂ ਫਿਰ ਤਾਂ ਹੈਗਾ ਬਹੁਤ ਚੰਗਾ, ਪਰ ਨਹੀਂ ਆਉਂਦਾ ਚੁੱਪ ਕਰਕੇ ਜਿਵੇਂ ਤੇਰਾ ਭਰਾ ਟਰੱਕ ਚਲਾਉਂਦਾ ਜਾਂ ਕੋਈ ਹੋਰ ਕੰਮ ਕਰਨ ਲੱਗ ਜਾ ਉਹ ਕੰਮ ਕਰਨ ਲੱਗ ਜਾ। ਜੇ ਪੜ੍ਹਨ ਦੇ ਨਾਲ ਨਾਲ ਕੰਮ ਕਰ ਲੈ ਫਿਰ ਤਾਂ ਬਹੁਤ ਚੰਗੀ ਗੱਲ। ਨਸ਼ੇ ਤੋਂ ਦੂਰ ਰਹਿਣਾ, ਨਸ਼ਾ ਤਾਂ ਪਤਾ ਤੁਹਾਨੂੰ ਪੂਰੇ ਟੋਆ ਹੈ। ਅੱਜ ਤੱਕ ਮੇਰੀ ਉਮਰ 30 ਸਾਲ ਦੇ ਨੇੜੇ ਹੋ ਗਈ, ਮੈਂ 1 ਰੁਪਏ ਦਾ ਨਸ਼ਾ ਨਹੀਂ ਕੀਤਾ, ਕਦੇ ਕੀਤਾ 1 ਰੁਪਏ ਦਾ ਵੀ ਨਸ਼ਾ ਨਹੀਂ ਕਦੇ ਕੀਤਾ। ਦੂਜੀ ਗੱਲ ਤੈਨੂੰ ਮੈਂ ਹੋਰ ਦੱਸ ਦੇਣਾ, ਜਿਹੜੀ ਜੇ ਤੂੰ ਆਹ ਮੇਰੀ ਗੱਲ ਮੰਨ ਲੈ ਤਾਂ ਜ਼ਿੰਦਗੀ ਤਰ ਜਾਏਗਾ। ਮੈਂ ਜਿਹੜੀ ਮੈਂ ਤੈਨੂੰ ਗੱਲ ਦੱਸਣ ਲਈ ਜਾ ਰਿਹਾ, ਨਹੀਂ ਨਹੀਂ ਮੈਂ ਜਿਹੜੀ ਗੱਲ ਤੁਹਾਨੂੰ ਦੱਸਦਾ ਸੁਣ ਲਾ ਤੂੰ ਮੇਰੀ ਗੱਲ। ਜੇ ਤੂੰ ਮੇਰੀ ਇਹ ਗੱਲ ਜ਼ਿੰਦਗੀ 'ਚ ਮੰਨ ਲਈ ਤਾਂ ਫਿਰ ਤੂੰ ਤਰ ਜਾਏਗਾ, ਤਾਂ ਤੂੰ ਜ਼ਿੰਦਗੀ ਦੇ ਵਿੱਚ ਸਫਲ ਵੀ ਹੋ ਜਾਏਗਾ, ਚੰਗਾ ਇਨਸਾਨ ਵੀ ਬਣ ਜਾਏਗਾ, ਚੰਗਾ ਸਾਰਾ ਕੁਝ ਬਣ ਜਾਏਗਾ। ਇਹ ਮੇਰੀ ਗੱਲ ਪਤਾ ਕੀ ਆ, ਜੇ ਤੂੰ ਅੱਧਾ ਪੌਣਾ ਘੰਟਾ ਗੁਰੂ ਘਰ ਜਾਣ ਲੱਗ ਜਾਏ, ਸਿੱਖ ਸਿੱਖ ਹੀ ਹੋ ਤੁਸੀਂ, ਜੱਟ ਸਿੱਖੀ ਹੋ, ਹਾਂਜੀ ਹਾਂਜੀ ਜੱਟ ਸਿੱਖੀ ਹੋ ਨਾ, ਜੇ ਤੁਸੀਂ ਅੱਧਾ ਘੰਟਾ ਗੁਰੂ ਘਰ ਲੱਗ ਜਾਣ ਲੱਗ ਜਾਏ, ਹੁਣ ਜਿਵੇਂ ਕੋਈ ਮੰਦਰ ਜਾਂਦਾ, ਚੱਲ ਜਿਸ ਤਰ੍ਹਾਂ ਵੀ ਤੁਸੀਂ ਇਸ ਨੂੰ ਧਰਮ ਨੂੰ ਮੰਨਦੇ ਹੋ, ਪਰਮਾਤਮਾ ਨੂੰ ਮੰਨਦੇ ਹੋ, ਤੇਰੀ ਜੀਵਨ ਸਫਲਾ ਹੋ ਜੂ ਨਾ, ਆ ਕੇ ਸਵੇਰੇ ਉੱਥੇ ਜਾਇਆ ਕਰ ਗੁਰੂ ਘਰ ਦੇ ਵਿੱਚ, ਜਾ ਕੇ ਮੱਥਾ ਟੇਕਿਆ ਕਰ, ਹੁਣ ਜਾਇਆ ਕਰ, ਤੇਰੇ ਜੂੜਾ ਸੀਗਰ ਤੇ ਤੂੰ ਜੂੜਾ ਕਟਾਤਾ, ਚੱਲ ਕੋਈ ਗੱਲ ਨਹੀਂ ਤਾਂ ਉਹ ਜੂੜਾ ਕਟਾਤਾ ਤੇ ਰੱਖ ਲੈਣਾ ਚੰਗੀਆਂ ਤੇ, ਪਰ ਤੂੰ ਹੁਣ ਗੁਰੂ ਘਰ ਜਾਇਆ ਕਰ, ਠੀਕ ਹੈ ਠੀਕ ਹੈ। ਹੁਣ ਤੂੰ ਜਿਹੜੀ ਵੀ ਕਿਸੇ ਪਿੰਡ ਦੀ ਕੁੜੀ ਆ ਉੱਥੇ ਧੀ ਭੈਣ ਤੂੰ ਜਾਈ ਨਾ, ਠੀਕ ਹੈ ਨਸ਼ੇ ਪੱਤੇ ਵਾਲੇ ਰਾਹ ਆਹ ਜੇ ਆਹ ਰਸਤੇ ਚੋਂ ਕੱਢ ਕੇ ਲਿਆਉਣਾ ਹਨਾ ਜ਼ਰੂਰੀ ਹੈ। ਇਸ ਕਰਕੇ ਆਹ ਸਾਡੇ ਰਾਜੀ ਵੀ ਬੈਠਾ, ਇਹ ਵੀ ਬਹੁਤ ਸੋਹਣਾ ਆ, ਇਹ ਚੰਗੇ ਪਾਸੇ ਤਰਫ ਆ, ਇਹੀ ਗੱਲ ਆ, ਠੀਕ ਹੈ ਜੀ। ਤੇ ਹੁਣ ਉੱਥੇ ਮਾੜਾ ਦੱਸ ਲੋਕਾਂ ਨੂੰ ਵੀ ਮੈਂ ਸੁਧਰੂੰਗਾ, ਮਾੜਾ ਲਾਸਟ ਤੇ ਬਾਅਦ ਦੱਸ ਬੋਲ ਕੇ ਵੀ ਮੈਂ ਆਪਦੇ ਭਰਾ ਦੀ ਆਪਦੇ ਭਰਾ ਦਾ ਵੱਡੇ ਦਾ ਖਿਆਲ ਰੱਖੂੰ, ਆਪਦੇ ਮਾਂ ਬਾਪ ਵੀ ਸੁਧਰੂੰਗਾ, ਹੁਣ ਉੱਥੇ ਦੱਸਦੇ ਵੀ ਮੈਂ ਤੁਹਾਡੇ ਸਾਹਮਣੇ ਚੰਗਾ ਇਨਸਾਨ ਬਣ ਕੇ ਅੱਗੇ ਆਉਂ, ਲਾਸਟ ਗੱਲ ਬੋਲਦੇ ਅੱਜ ਤੋਂ ਬਾਅਦ ਵੀ ਆ ਕੁਛ ਨਹੀਂ ਕਰਨਾ ਹੈਗਾ, ਹਾਂ ਅੱਜ ਤੋਂ ਬਾਅਦ ਜਮਾਂ ਚੰਗਾ ਇਨਸਾਨ ਬਣ ਕੇ ਦਿਖਾਉਣਾਗਾ, ਤਰੱਕੀ ਕਰਕੇ ਦਿਖਾਉਣੀ ਹੈਗੀ। ਬਸ ਠੀਕ ਹੈ, ਵੈਰੀ ਗੁੱਡ ਵੈਰੀ ਗੁੱਡ, ਚੱਲ ਵੀ ਕੱਟ ਦੇ ਕਰਾਂਗੇ।